कि विरसा सिंह बलटूहानू श्रोमणी अकाली दल दे विचों बाहर कढ़न दे आदेश अकाल तख्त साहब दे जथेदार साहब दे वल्लों दे दिते गए ने कि 10 साल तक पार्टी तो बाहर रहन बाहर रखना होएगा विरसा सिंह बलटूहानू और एक कार्यकारी प्रधान जिहड़े हैगे ने बलविंदर सिंह पूंदड़ उन्होंने आदेश दिए गए हैं। रुक करते हैं इस समय साढ़े नाल चरणजीत सिंह बराड जुड़ रहे हैं, श्रोमणी अकाली दल सुधार लहर को रिप्रजेंट करते हैं। बराड साहब बहुत बहुत स्वागत है तुहाडा। पहला स्टेटमेंट बलटूहानू लैके जिस तरीके आदेश दिए गए हैं जथेदार साहबान के वालों। देखो सब तो पहला मैं धन धन साहब श्री गुरु हरगोबिंद पातशाह जी का शुक्र गुजार हाँ कि उसके तख्त से बैठे जिहड़े सिंह साहबान ने उन्होंने इन्नी क शक्ति लियांदी है कि उन्होंने वाल कोई भी उठन वाली जिहड़ी उंगल है उन्होंने एक सबक सिखाउण दा एक राह खोलिया और मौका प्रदान जिहड़ा हैगा वड्डे तौर ते होया। जिस किस्म का विरसा सिंह बलटूहा ने इल्जाम तराशी करनी शुरू की सी और वो खुद आपके बयान च ही फस रहे थे। 2022 का जिक्र कर रहे थे कि ज्ञानी हरप्रीत सिंह जी ने कहा भी मेरे से RSS से BJP का दबाव है, तो दूजे पासे फिर फस रहे थे कि फिर तुसी उन्होंने जथेदारी तो पार्टी के गल करके फिर पूरा ही हटा देना चाहिए सी। खुद आपके बयान च कदे बयान की किसी की भी पूर्ति नहीं होंगी थी जो वो बोल रहे थे। समुचे सिख पंथ के मन गहरी सट वजी थी और यह थानेदारी वाला बिहेवियर जिहड़ा श्रोमणी अकाली दल के लीडर अज तक चल रहा नमाणे सिखा वाला नहीं बन रहा, इसी करके ही मैं समझता कि पंथ के बहुत वड्डा रोस श्रोमणी अकाली दल प्रति पहला भी सीगा और अगे भी बनता जा रहा। इस करके जथेदार साहबान का कोट अन कोट धनवाद करते हैं कि जिन्होंने अकाल तख्त साहब की माण मर्यादा बहाल रखते हुए एक सबक सिखाने वाला फैसला किया। नहीं बराड साहब देखो जिहड़े जिहड़े इल्जाम जिहड़े बलटूहा जी दे वल्लों इल्जाम लगाए गए उन्होंने दो लीडर वह ने जिहड़े तुहाडे नाल ने समय श्रोमणी अकाली दल सुधार लहर के नाल एक ढींडसा जी ते दूजे चंदू माजरा साहब। बलटूहा ने भी इल्जाम लगाए कि दोवें लीडर कह रहे हैं कि ज्ञानी हरप्रीत सिंह जी को असीं प्रधान बनावांगे। देखो दो गल्लां ने जिहड़ियां गल्लां इह कह रहे ने इह एक अपने आप नूं बचाउण लई कह रहे हैं जी। जिहड़ी जे तुसीं श्रोमणी अकाली दल का इतिहास वेखो तो किसी वेले संत फतेह सिंह जां कई अहिजे साडे लीडर साहिबानां ने अगवाई की है जदों कौम जां पार्टी दुबदा च फसी है तो उदों किसी ना किसी नूं लै आउंदे सी। इह एक जनरल गल चल रही थी कि जिहदे च बाबा लखा सिंह हुण बाबा सेवा सिंह हुण जथेदार साहब हुण जां 8-10 सारे जिहड़े संत महापुरश ने उहनां ते विचार चर्चा चल रही एक जनरल गल सी कि इह वी हो सकदी है इह वी हो सकदी है इह वी हो सकदी है और इहदे विच इह कह लैणा कि फिर श्रोमणी अकाली दल कोई किसे बगाना थोड़ी ना। जे जिहड़े श्रोमणी अकाली दल च विरसा सिंह बलटूहा कम करदे सी ਉਹਦਾ ਜੇ ਕੋਈ ਜਥੇਦਾਰ ਵੀ ਪ੍ਰਧਾਨ ਲੱਗ ਜੇ ਤੇ ਖੁਦ ਅਕਾਲ ਤਖਤ ਸਾਹਿਬ ਵੀ ਆਪਦੇ ਕੋਲੇ ਪ੍ਰਧਾਨਗੀ ਲੈ ਜਾਣ ਇਹਦੇ ਚ ਉਹਨਾਂ ਨੂੰ ਕੀ ਆਪੱਤੀ ਹੋ ਸਕਦੀ ਹੈ ਤੇ ਸਾਨੂੰ ਕੀ ਆਪੱਤੀ ਹੋ ਸਕਦੀ ਹੈ ਕਿ ਚੰਗਾ ਸਾਡੇ ਲਈ ਸੁਭਾਗ ਕੀ ਪ੍ਰਾਪਤ ਹੋ ਸਕਦਾ। ਕੱਲਾ ਸੁਖਬੀਰ ਸਿੰਘ ਬਾਦਲ ਕੋਈ ਐਡਾ ਵੱਡਾ ਇਨਸਾਨ ਥੋੜਾ ਨਾ ਕਿ ਸਿਰਫ ਉਹੀ ਪ੍ਰਧਾਨ ਰਹਿ ਸਕਦੇ ਕੋਈ ਹੋਰ ਪ੍ਰਧਾਨ ਬਣ ਹੀ ਨਹੀਂ ਸਕਦਾ। ਇਸ ਕਰਕੇ ਇਹ ਬੰਦੇ ਦੇ ਪੂਜਣ ਤੇ ਲੱਗੇ ਹੋਏ ਹੈ ਸਿਧਾਂਤਾਂ ਨੂੰ ਤਲਾਂਜਲੀ ਦਿੱਤੀ ਹੈ ਜਿਸ ਕਰਕੇ ਸ਼੍ਰੋਮਣੀ ਅਕਾਲੀ ਦਲ ਅੱਜ ਇਹਨਾਂ ਹਾਲਾਤਾਂ 'ਚ ਪਹੁੰਚਿਆ ਹੈ ਔਰ ਸਿੰਘ ਸਾਹਿਬਾਨਾਂ ਨੂੰ ਹੱਥ ਜੋੜ ਕੇ ਬੇਨਤੀ ਹੈ ਅਰਜ਼ੋਈ ਹੈ बलटूहा ਨੂੰ ਲੈ ਕੇ ਜੋ ਆਦੇਸ਼ ਦਿੱਤੇ ਗਏ ਨੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਹੋਰਾਂ ਦੇ ਵੱਲੋਂ। ਦੇਖੋ ਮੈਂ ਪਹਿਲਾਂ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕੋਈ ਵੀ ਆਦੇਸ਼ ਹਰ ਸਿੱਖ ਨੂੰ ਮੰਨਣਾ ਚਾਹੀਦਾ। ਮੈਂ ਕੋਈ ਪਾਰਟੀ ਦੇ ਤੌਰ ਤੇ ਕੁਝ ਨਹੀਂ ਬੋਲ ਰਿਹਾ ਜੀ, ਨਾ ਹੀ ਮੈਂ ਕੋਈ BJP ਦੇ ਆਗੂ ਦੇ ਤੌਰ ਤੇ ਕੁਝ ਗੱਲ ਕਹਿ ਰਿਹਾ। ਮੈਂ ਇਸ ਗੱਲ ਨੂੰ ਜ਼ਰੂਰ ਕਹਿੰਦਾ ਕਿ ਸ਼੍ਰੀ ਅਕਾਲ ਤਖਤ ਸਾਹਿਬ ਸਿੱਖ ਵਾਸਤੇ ਸਭ ਤੋਂ ਸਰਵੋੱਚ ਸੰਸਥਾ ਹੈ ਜਿਸਦੇ ਹਰ ਹੁਕਮ ਸਿੱਖ ਨੂੰ ਸਿਰ ਝੁਕਾ ਕੇ ਮੰਨਣਾ ਚਾਹੀਦਾ ਭਾਵੇਂ ਕਿਸੇ ਪਾਰਟੀ 'ਚ ਹੋਵੇ ਕਿੰਨੇ ਵੱਡੇ ਅਹੁਦੇ 'ਤੇ ਵੀ ਕਿਉਂ ਨਾ ਹੋਵੇ। ਐਜ਼ ਅ ਸਿੱਖ ਮੈਨੂੰ ਬੜਾ ਖੇਡ ਆ ਜੋ ਵਿਰਸਾ ਸਿੰਘ ਬਲਟੂਹਾ ਜੀ ਨੇ ਪਿਛਲੇ ਦਿਨਾਂ ਦੇ ਅੰਦਰ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਹੋਂਦ ਨੂੰ ਛੋਟਾ ਕਰਨ ਦੀ ਕੋਸ਼ਿਸ਼ ਕੀਤੀ। ਇਹ ਕਹਿਣਾ ਕਿ ਫਲਾਣੇ ਤੋਂ ਜਿਹੜੇ ਆ ਇੰਸਟਰਕਸ਼ਨਾਂ ਲੈ ਰਹੇ ਉਹਦੇ ਥੱਲੇ ਕੰਮ ਕਰ ਰਹੇ ਨੇ, ਦੇਖੋ ਗੁਰੂ ਸਾਹਿਬ ਦੀ ਬਖਸ਼ਿਸ਼ ਵਾਲਾ ਇਹ ਸਥਾਨ ਆ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਰਹਿਮਤ ਔਰ ਬਖਸ਼ਿਸ਼ ਔਰ ਕਿਰਪਾ ਸਦਕੇ ਇਸ ਸਥਾਨ ਦੇ ਨਿਰਮਾਣ ਹੋਇਆ ਔਰ ਉਹਨਾਂ ਦੀਆਂ ਸੇਧਾਂ ਦੇ ਚੱਲਦੇ ਹੀ ਇਸ ਸਥਾਨ ਦੇ ਉੱਤੇ ਕਿਸੇ ਨੂੰ ਸੇਧ ਮਿਲਦੀ ਆ। ਸੋ ਇੱਡੇ ਵੱਡੇ ਸਥਾਨ ਦੀ ਜਿਹੜੀ ਆ ਇਸ ਤਰ੍ਹਾਂ ਦੀ ਗੱਲਾਂ ਕਹਿਣੀਆਂ ਚੰਗੀ ਗੱਲ ਨਹੀਂ। ਇੱਕ ਮੈਂ ਸਿੱਖ ਦੇ ਤੌਰ 'ਤੇ ਕਹਿ ਰਿਹਾ ਹੈ, ਮੈਨੂੰ ਇਸ ਗੱਲ ਦਾ ਬਹੁਤ ਦੁੱਖ ਆ ਕਿ ਕਿਸੇ ਨੂੰ, ਮੈਂ ਖੁਦ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਲੰਬੇ ਸਮੇਂ ਤੱਕ ਰਿਹਾ,
जो जथेदार साहब सानू लगता है कि साडे नाल गलत हो रहा है, जो जथेदार साहब साडे खिलाफ चिट्ठी लिखते सी वो सच्चाई तो परे हुंदी सी, असीं उन्हां नूं बेनतियां करते सी जथेदार साहब साडी सुन तां लैंदे तुसीं इक वार साडे, पर जो भी मनदे सी उस नूं अखां बंद करके मनना एक सिख दा फर्ज बनता है, क्योंकि जदों वो जिस स्थान ते बैठ के देखते ने उस स्थान के उत्ते उन्हां नूं जो शक्ति गुरु साहब की आप रहमतां दी आ। तो मैं एक पार्टी के तौर पर नहीं पर एक निमाणे सिख के तौर पर जरूर कहना चाहता, भावें कोई किसी भी उच्चे भी स्थान से होनू अकाल तख्त साहब की सर्वोच्चता से अकाल तख्त साहब की महानता से कोई किंतु परंतु कभी नहीं करना चाहिए। देखो ठीक है, तुम जिक्र कर दिता कि तुम बीजेपी के नुमाइंदे तौर पर गल नहीं कह रहे, डेफिनेटली बलटोहा साहब या फिर बलविंदर सिंह भुंदड़ जो श्रोमणी अकाली दल के समय कार्यकारी प्रधान ने उन्होंने को ज़्यादा बदलता नहीं होएगा, आदेश मनने हो, पर बीजेपी तो आर एस एस का जिक्र बहुत कर रहे हैं ਵਿਰਸਾ ਸਿੰਘ ਬਲਟੋਹਾ ਆਪਣੀਆਂ ਟਿੱਪਣੀਆਂ ਦੇ ਵਿੱਚ ਪਿਛਲੇ ਕੁਝ ਦਿਨਾਂ 'ਚ ਵੀ ਕੀਤਾ। ਇਹੀ ਮੈਂ ਕਹਿ ਰਿਹਾ ਨਾ ਕਿ ਦੇਖੋ ਤੁਸੀਂ ਇਸ ਤਰ੍ਹਾਂ ਪਹਿਲੀ ਗੱਲ ਦੇਖੋ, ਕੋਈ ਵੀ ਸਿੱਖ ਇਹ ਸੋਚੇ ਕਿ ਇਹ ਕਿਸੇ ਦੇ ਅਧੀਨ ਕੰਮ ਕਰ ਸਕਦਾ ਹੈ, ਗੁਰੂ ਹਰਗੋਬਿੰਦ ਪਾਤਸ਼ਾਹ ਜੀ ਦੀ ਤਰਸ ਵਾਲਾ ਇਹ ਤਖ਼ਤ ਕਿਸੇ ਦੇ ਅਧੀਨ ਕੰਮ ਨਹੀਂ ਕਰ ਸਕਦਾ, ਭਾਵੇਂ ਦੇਸ਼ ਦਾ ਪ੍ਰਧਾਨ ਮੰਤਰੀ ਹੀ ਕਿਉਂ ਨਾ ਹੋਵੇ। ਮੈਂ ਇੱਕ ਪਾਰਟੀ 'ਚ ਰਹਿ ਕੇ ਇਹ ਗੱਲ ਕਹਿਣਾ ਚਾਹੁੰਦਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਦੇ ਅਧੀਨ ਵੀ ਨਹੀਂ ਕੰਮ ਕਰ ਸਕਦੇ। ਮੈਂ ਉਸੇ ਪਾਰਟੀ 'ਚ ਹਾਂ, ਬਹੁਤ ਸਪਸ਼ਟ ਅਲਫਾਜ਼ਾਂ 'ਚ ਕਹਿਣਾ ਚਾਹੁੰਦਾ ਹੈ, ਬਹੁਤ ਬਹੁਤ ਉਹਨਾਂ ਨੇ ਇਸ ਦੇ ਤਰਜ਼ ਨੂੰ ਛੋਟਾ ਕੀਤਾ ਹੈ। ਮੈਨੂੰ ਯਾਦ ਆ ਕਿ ਦੇਸ਼ ਦੇ ਗ੍ਰਹਿ ਮੰਤਰੀ ਆ ਕੇ ਇਸੇ ਸਥਾਨ ਤੇ ਸੀ ਝੁਕਾ ਕੇ ਜਥੇਦਾਰ ਸਾਹਿਬ ਦੇ ਪੈਰਾਂ ਤੋਂ ਆਸ਼ੀਰਵਾਦ ਲੈ ਰਹੇ ਸੀ ਥੱਲੇ ਝੁੱਕ ਕੇ, ਔਰ ਉਹਨਾਂ ਨੂੰ ਕਹਿ ਰਹੇ ਸੀ ਕਿ ਅਸੀਂ ਤੁਹਾਡਾ ਹੁਕਮ ਸਿਰ ਮੱਥੇ ਤੇ ਮੰਨਦੇ ਹਾਂ, ਪਰ ਇਹ ਭਾਰਤ ਦੀ ਸਰਕਾਰ ਵੀ ਤੁਹਾਡੇ ਹੁਕਮ ਨੂੰ ਹਰ ਨੂੰ ਸਿਰ ਮੱਥੇ ਤੇ ਮੰਨੂ। ਇਹ ਅਕਾਲ ਤਖ਼ਤ ਸਾਹਿਬ ਦੀ ਜਿਹੜੀ ਆ ਸਰਵੋਚਤਾ ਹਰੇਕ ਨੂੰ ਇਹਦੇ ਤੇ ਬਰਕਰਾਰ ਰੱਖਣਾ ਚਾਹੀਦਾ ਹੈ ਔਰ ਇਹਦੀ ਅਹਿਮੀਅਤ ਨੂੰ ਸਮਝਣਾ ਚਾਹੀਦਾ ਹੈ। ਆਪਾਂ ਆਪਣੀ ਰਾਜਨੀਤੀ ਦੇ ਛੋਟੇ ਲਾਹਾਂ ਵਾਸਤੇ ਅਕਾਲ ਤਖ਼ਤ ਸਾਹਿਬ ਦੀ ਇਸ ਤਰ੍ਹਾਂ ਦੀ ਕੋਈ ਗੱਲ ਕਹੀਏ ਔਰ ਉਹਦੇ ਨਾਲ ਕੌਮ ਦਾ ਨੁਕਸਾਨ ਵੀ ਹੁੰਦਾ ਹੈ, ਪੰਥ ਦਾ ਨੁਕਸਾਨ ਵੀ ਹੁੰਦਾ, ਲੋਕਾਂ 'ਚ ਵੀ ਹਾਸੋਹੀਣੀ ਦੇ ਮਜ਼ਾਕ ਦੇ ਪਾਤਰ ਅਸੀਂ ਲੋਕ ਬਣਦੇ ਹਾਂ। ਸਿਰਸਾ ਸਾਹਿਬ ਇੱਕ ਆਖਰੀ ਸਟੇਟਮੈਂਟ ਤੁਹਾਡੀ, ਤੁਹਾਨੂੰ ਲੱਗਦਾ ਕਿ ਬਹੁਤ ਕਰੜਾ ਫੈਸਲਾ 10 ਸਾਲ ਦੇ ਲਈ ਪਾਰਟੀ ਤੋਂ ਦੂਰ ਕਰ ਦੇਣਾ, ਮਤਲਬ ਪੋਲੀਟੀਕਲ ਕਰੀਅਰ ਕਿਤੇ ਨਾ ਕਿਤੇ ਸਵਾਲਾਂ 'ਚ ਆ ਜਾਂਦਾ ਹੈ ਕਿਸੇ ਵੀ ਸਿਆਸੀ ਆਗੂ ਦਾ, ਜੇ ਉਸਨੂੰ 10 ਸਾਲ ਦੇ ਲਈ ਸੱਤਾ ਤੋਂ ਦੂਰ ਕਰ ਦਿੱਤਾ ਜਾਵੇ, ਕਿਉਂਕਿ ਲਿਖਤੀ ਮੁਆਫ਼ੀਨਾਮਾ ਜਥੇਦਾਰ ਸਾਹਿਬ ਨੇ ਖੁਦ ਜ਼ਿਕਰ ਕੀਤਾ ਹੈ ਕਿ ਮੁਆਫ਼ੀਨਾਮਾ ਸੌਂਪਿਆ ਗਿਆ ਸੀ ਇਸ ਪੂਰੇ ਮਾਮਲੇ 'ਚ ਵਿਰਸਾ ਸਿੰਘ ਬਲਟੋਹਾ ਦੇ ਵੱਲੋਂ, ਤਾਂ ਕੀ ਇਹ ਫੈਸਲਾ ਜ਼ਿਆਦਾ ਕਰੜਾ ਲੱਗਦਾ? ਕਰੜਾ ਨਹੀਂ, ਬਿਲਕੁਲ ਸਹੀ ਹੈ ਗੱਲ, ਇਨਸਾਨ ਦੀ ਨਹੀਂ। ਮੈਂ ਬਹੁਤ ਉਹਨਾਂ ਤੁਹਾਡੇ ਟੀਵੀ ਚੈਨਲ ਤੇ ਪਹਿਲਾਂ ਵੀ ਕਹਿ ਚੁੱਕਿਆ ਜੀ, ਕੋਈ ਵੀ ਇਨਸਾਨ ਹੋਵੇ ਬਹੁਤ ਛੋਟਾ ਹੈ, ਸ੍ਰੀ ਅਕਾਲ ਤਖ਼ਤ ਸਾਹਿਬ ਦੀ ਸਰਵੋਚਤਾ ਬਹੁਤ ਉੱਚੀ ਹੈ, ਉਹਦੇ ਤੇ ਕੋਈ ਇਨਸਾਨ ਬੈਠੂਗਾ ਉਹਦੇ ਅੰਦਰ ਸੁਭਾਵਿਕ ਤਾਕਤ ਹੋਊਗੀ ਵਾਲੀ। ਇਸ ਕਰਕੇ ਅਕਾਲ ਤਖ਼ਤ ਸਾਹਿਬ ਦੇ ਉੱਤੇ ਮੈਂ ਸਮਝਦਾ 10 ਸਾਲ ਦਾ ਬਹੁਤ ਛੋਟੀ ਗੱਲ ਹੈ, ਕਿਸੇ ਦੀ ਜ਼ਰੂਰਤ ਨਹੀਂ ਹੋਣੀ ਚਾਹੀਦੀ ਸ੍ਰੀ ਅਕਾਲ ਤਖ਼ਤ ਸਾਹਿਬ ਵੱਲ, ਤੇ ਭਾਵੇਂ ਕਿਸੇ ਪਾਰਟੀ 'ਚ ਹੋਵੇ, ਭਾਵੇਂ ਕੋਈ ਬੀਜੇਪੀ 'ਚ ਹੋਵੇ, ਕਾਂਗਰਸ 'ਚ ਹੋਵੇ, ਅਕਾਲੀ ਕਿੰਨਾ ਕੋਈ ਬੋਲਦੇ ਅਕਾਲ ਤਖ਼ਤ ਸਾਹਿਬ ਦੇ ਖਿਲਾਫ, ਕਮਾਲ ਹੋ ਗਈ। ਸਿੱਖਾਂ ਦੀ ਸਭ ਤੋਂ ਉੱਚੀ ਸੰਸਥਾ ਹੋਵੇ, ਗੁਰੂ ਸਾਹਿਬ ਦੀ ਰਹਿਮ ਔਰ ਕਿਰਪਾ ਸਦਕੇ ਹੋਵੇ, ਔਰ ਤੁਸੀਂ ਉਹਦੇ ਤੇ ਕਿੰਤੂ ਪਰੰਤੂ ਕਰ ਦਿਓ। ਠੀਕ ਹੈ, ਬਿਲਕੁਲ ਸਹੀ ਫੈਸਲਾ ਲਿਆ ਅਕਾਲ ਤਖ਼ਤ ਸਾਹਿਬ ਨੇ, ਬਿਲਕੁਲ ਇਹੋ ਜਿਹਾ ਹੀ ਫੈਸਲਾ ਹਰੇਕ ਵਾਸਤੇ ਹੋਣਾ ਚਾਹੀਦਾ, ਮੈਂ ਹਾਂ ਤੁਸੀਂ ਹੋਵੇ ਕੋਈ ਵੀ ਹੋਵੇ, ਉਸ ਲਈ ਇਹੋ ਜਿਹੀ ਫੈਸਲਾ ਹੋਣਾ ਚਾਹੀਦਾ ਤਾਂ ਕਿ ਗਾਂ ਕੋਈ ਜੁਰਤ ਨਾ ਕਰ ਸਕੇ। ਸ਼ੁਕਰੀਆ ਸਿਰਸਾ ਸਾਹਿਬ, ਧੰਨਵਾਦ ਸਾਡੇ ਨਾਲ ਜੁੜਨ ਦੇ ਲਈ ਇਸ ਪੂਰੀ ਗੱਲਬਾਤ ਦੇ ਲਈ। ਸਾਡੇ ਨਾਲ ਇਸ ਸਮੇਂ ਪ੍ਰੋਫੈਸਰ ਪ੍ਰੇਮ ਸਿੰਘ ਚੰਦੂਮਾਜਰੇ ਜੁੜ ਰਹੇ ਨੇ, ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਜੁੜੇ ਹੋਏ ਨੇ। ਚੰਦੂਮਾਜਰੇ ਬਹੁਤ ਬਹੁਤ ਸਵਾਗਤ ਹੈ। ਦੇਖੋ ਤੁਹਾਡੀ ਕੀਤੀ ਗਈ ਟਿੱਪਣੀ ਨੂੰ ਲੈ ਕੇ ਵਿਰਸਾ ਸਿੰਘ ਬਲਟੋਹਾ ਨੇ ਗਿਆਨੀ ਹਰਪ੍ਰੀਤ ਸਿੰਘ ਦੇ ਉੱਤੇ ਸਵਾਲ ਚੁੱਕੇ ਤੇ ਉਸ ਮਾਮਲੇ 'ਚ ਤਲਬ ਕਰ ਲਿਆ ਗਿਆ ਤੇ ਹੁਣ ਪਾਰਟੀ 'ਚੋਂ ਬਾਹਰ ਕੱਢਣ ਦਾ ਫੈਸਲਾ ਸੁਣਾ ਦਿੱਤਾ ਗਿਆ ਕਿ ਪਾਰਟੀ 'ਚੋਂ ਬਾਹਰ ਕੱਢ ਦਿੱਤਾ ਜਾਵੇ ਬਲਟੋਹਾ ਨੂੰ। ਚੰਦੂਮਾਜਰਾ ਜੀ ਕੀ ਕਹੋਗੇ? ਗੌਰਵ ਜੀ, ਪਹਿਲੀ ਗੱਲ ਤਾਂ ਇਹ ਹੈ, ਮੈਂ ਕਹਿਣਾ ਚਾਹੁੰਦਾ ਕਿ ਪੰਥ ਦੀ ਸਰਮੌਰ ਸੰਸਥਾ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਜੀ, ਜਿਹੜਾ ਆਸਥਾ, ਵਿਸ਼ਵਾਸ, ਸ਼ਰਧਾ, ਸਤਿਕਾਰ ਜੋ ਦੁਨੀਆਂ ਭਰ ਵਿੱਚ ਆ, ਉਹਨੂੰ ਇੱਕ ਏਜੰਸੀਆਂ ਦੇ ਮੋਹਰੇ ਬਣ ਕੇ ਕੋਈ ਸਾਹਸੀ ਲੋਕਾਂ ਨੇ ਜੋ ਇੱਕ ਸਾਜਿਸ਼ ਰਚੀ ਸੀ, ਅੱਜ ਮੈਂ ਕਹਿ ਸਕਦਾ ਕਿ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਸਿੰਘ ਸਾਹਿਬਾਨਾਂ ਨੇ ਉਸ ਸਾਜਿਸ਼ ਨੂੰ ਫੇਲ ਕੀਤਾ, ਉਸ ਸਾਜਿਸ਼ ਨੂੰ ਨੰਗਾ ਕਰਕੇ ਇੱਕ ਵਾਰ ਫੇਰ ਅਕਾਲੀ ਫੂਲਾ ਸਿੰਘ ਦੇ ਇਤਿਹਾਸ ਨੂੰ ਮੈਂ ਤਾਂ ਕਹਾਂਗਾ ਦੁਹਰਾ ਕੇ ਰੱਖਿਆ, ਔਰ ਉਸ ਆਸਥਾ ਤੇ ਵਿਸ਼ਵਾਸ ਤੇ ਸਤਿਕਾਰ ਨੂੰ ਦੁਨੀਆਂ ਭਰ ਦੇ ਵਿੱਚ ਸ੍ਰੀ ਅਕਾਲ ਤਖ਼ਤ ਸਾਹਿਬ ਜੀ ਨੂੰ ਕਾਇਮ ਕਰਤਾ, ਕਿਉਂਕਿ ਇਹ ਬੜੇ ਲੰਬੇ ਸਮੇਂ ਤੋਂ ਸਾਜਿਸ਼ਾਂ ਚੱਲ ਰਹੀਆਂ ਨੇ ਤੇ ਪੰਥ ਦੀਆਂ ਇਹਨਾਂ ਸੰਸਥਾਵਾਂ ਦਾ ਜਿਹੜਾ ਸਤਿਕਾਰ ਆ, ਆਸਥਾ, ਸ਼ਰਧਾ, ਉਹ ਕਿਸੇ ਨਾ ਕਿਸੇ ਤਰੀਕੇ ਨਾਲ ਘਟਾਈ ਜਾਵੇ। ਜੇ ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਕਹਾਉਣ ਵਾਲੇ ਲੋਕ ਜਥੇਦਾਰ ਸਾਹਿਬਾਨਾਂ ਦੇ ਸਵਾਲ ਖੜੇ ਕਰਨਗੇ, ਜਥੇਦਾਰ ਸਾਹਿਬਾਨਾਂ ਦੀ ਕਿਰਦਾਰਕੁਸ਼ੀ ਕਰਨਗੇ, ਜਥੇਦਾਰ ਸਾਹਿਬਾਨਾਂ ਦੇ ਝੂਠੇ ਇਲਜ਼ਾਮ ਲਾਉਣਗੇ, ਔਰ ਜਥੇਦਾਰ ਸਾਹਿਬਾਨਾਂ ਨੂੰ ਘਰ ਜਾ ਕੇ ਡਰਾ ਕੇ, ਧਮਕਾ ਕੇ ਆਪਣੀ ਮਨਮਰਜ਼ੀ ਦੇ ਫੈਸਲੇ ਕਰਾਉਣ ਦਾ ਯਤਨ ਕਰਨਗੇ, ਮੈਂ ਸਮਝਦਾ ਕੁਦਰਤੀ ਤੌਰ ਤੇ ਫਿਰ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਕੌਣ ਵਿਸ਼ਵਾਸ ਕਰੇਗਾ? ਸ੍ਰੀ ਅਕਾਲ ਤਖ਼ਤ ਸਾਹਿਬ ਦਾ ਮਾਨ ਮਰਿਆਦਾ ਆਸਥਾ ਕਿੱਥੇ ਜਾਏਗੀ?
ਦੇਖੋ ਜਿਹੜਾ ਨਿਰਮਲ ਭੈ ਸੀ ਸ੍ਰੀ ਅਕਾਲ ਤਖ਼ਤ ਸਾਹਿਬ ਦਾ, ਉਹ ਚੁੱਕਣ ਦੇ ਜਿਹੜੇ ਇਹ ਏਜੰਸੀਆਂ ਦੇ ਹੱਥ ਧੋ ਕੇ ਲੋਕ ਯਤਨ ਕਰ ਰਹੇ ਸੀ ਉਹ ਜਥੇਦਾਰ ਸਾਹਿਬਾਨਾਂ ਨੂੰ ਕਿਤੇ ਘਰੇ ਬੁਲਾ ਕੇ ਮਨ ਮਰਜ਼ੀ ਦੇ ਫੈਸਲੇ ਕਰਾਉਣੇ, ਮੈਂ ਸਮਝਦਾ ਕਿ ਅੱਜ ਜਥੇਦਾਰ ਸਾਹਿਬਾਨਾਂ ਨੇ ਅੱਜ ਉਹ ਸਾਰੀਆਂ ਸਾਜ਼ਿਸ਼ਾਂ ਨੂੰ ਫੇਲ ਕਰਕੇ ਰੱਖਤਾ ਔਰ ਇੱਕ ਵਾਰ ਫੇਰ ਚੰਦੂਮਾਜਰਾ ਜੀ ਦੇ ਵੱਲੋਂ ਦਿੱਤੀ ਗਈ ਸਟੇਟਮੈਂਟ ਨੂੰ ਲੈ ਕੇ ਬਲਟੋਹਾ ਨੇ ਮੇਰੇ ਤੇ ਇਲਜ਼ਾਮ ਲਗਾਏ ਕਿ ਚੰਦੂਮਾਜਰਾ ਜੀ ਨੇ ਕਿਹਾ ਕਿ ਅਸੀਂ ਗਿਆਨੀ ਹਰਪ੍ਰੀਤ ਸਿੰਘ ਨੂੰ ਅਕਾਲੀ ਦਲ ਦਾ ਪ੍ਰਧਾਨ ਬਣਾਵਾਂਗੇ, ਕਿ ਤੁਸੀਂ ਅਜਿਹੀ ਸਟੇਟਮੈਂਟ ਦਿੱਤੀ, ਜੇ ਦਿੱਤੀ ਤਾਂ ਉਸਦਾ ਆਧਾਰ ਕੀ ਸੀ? ਤੁਹਾਡਾ ਵੀ ਨਾਮ ਹੈ ਔਰ ਢੀਂਡਸਾ ਸਾਹਿਬ ਦਾ ਵੀ ਨਾਮ ਹੈ। ਪ੍ਰਧਾਨ ਬਣਾਵਾਂਗੇ ਇਹ ਗੱਲ ਤਾਂ ਮੈਂ ਕਿਤੇ ਹੋ ਸਕਦਾ ਕਹੀ ਹੋਵੇ ਕਿ ਅੱਜ ਪੰਥ ਨੂੰ ਦੇ ਪੰਜਾਬ ਨੂੰ ਖਾਸ ਤੌਰ ਤੇ ਅੱਜ ਕੋਈ ਐਸੀ ਸਤਿਕਾਰਯੋਗ ਸ਼ਖਸੀਅਤ ਦੀ ਲੋੜ ਆ ਜਿਹੜੀ ਧਾਰਮਿਕ ਤੇ ਰਾਜਨੀਤਿਕ ਰਾਜਨੀਤੀ ਦਾ ਸੁਮੇਲ ਹੋਵੇ, ਜਿਹਦੀ ਪੰਥ ਵਿੱਚ ਕ੍ਰੈਡੀਬਿਲਟੀ ਹੋਵੇ, ਜਿਹਦਾ ਮਤਲਬ ਅੱਜ ਦੇ ਇਸ ਜਿਹੜੀ ਹੋਈ ਪੰਥਕ ਸ਼ਕਤੀ ਨੂੰ ਇਕੱਠਾ ਕਰਨ ਲਈ ਪੰਥਕ ਹਿੰਦੂ ਤੇ ਪੰਥ ਹਿਤੈਸ਼ੀਆਂ ਦਾ ਪੰਜਾਬ ਵਾਸੀਆਂ ਦਾ ਜਿਹਦੇ 'ਚ ਵਿਸ਼ਵਾਸ ਹੋਵੇ, ਅਸੀਂ ਉਹਦੀ ਤਲਾਸ਼ ਵਿੱਚ ਹਾਂ। ਮੈਂ ਅੱਜ ਤੱਕ ਨਹੀਂ ਕਿਤੇ ਮੇਰਾ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਨਾਂ ਲਿਆ, ਜੇ ਕਿਸੇ ਨੇ ਕਿਹਾ ਹੋਊਗਾ ਤਾਂ ਨਾ ਭਾਵੇਂ ਪੰਜ ਚਾਰ ਹੋਰ ਨਾਲ ਕਹਿਤੇ ਹੋਣ, ਉਹਨਾਂ ਵਿੱਚ ਗਿਆਨੀ ਹਰਪ੍ਰੀਤ ਸੁਧਾਰ ਲਹਿਰ ਦੀ ਮੀਟਿੰਗ ਦੇ ਵਿੱਚ ਕਦੇ ਨਾਮ ਤੁਰਿਆ ਉਹਨਾਂ ਦਾ ਕਿ ਪ੍ਰਧਾਨਗੀ ਉਹਨਾਂ ਨੂੰ ਦੇ ਦਿੱਤੀ ਜਾਵੇ? ਕਦੇ ਇਸ ਤਰ੍ਹਾਂ ਦੀ ਗੱਲ ਹੀ ਨਹੀਂ ਹੋਈ ਕਿ ਬਿਲਕੁਲ ਝੂਠੇ ਇਲਜ਼ਾਮ ਦੇ ਜਿਹੜੇ ਇਹ ਬੰਦੇ ਜੇ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਤੇ ਜਾਂ ਸਿੰਘ ਸਾਹਿਬ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਇਹ ਇਲਜ਼ਾਮ ਲਾ ਸਕਦੇ ਨੇ ਕਿ ਆਰਐਸਐਸ ਦਾ ਦਬਾਅ ਜੀ, ਬੀਜੇਪੀ ਦਾ ਦਬਾਅ ਜੀ, ਇਸ ਕਰਕੇ ਸੁਖਬੀਰ ਸਿੰਘ ਬਾਦਲ ਦਾ ਫੈਸਲਾ ਲੇਟ ਕੀਤਾ ਜਾ ਰਿਹਾ, ਪਰ ਡਰਾ ਕੇ ਧਮਕਾ ਕੇ ਅੰਦਰ ਡਰਾ ਧਮਕਾ ਕੇ ਸਿੰਘ ਸਾਹਿਬਾਨਾਂ ਨੂੰ ਆਏ ਆਦਾ ਹੁਣ ਪਾਂਡਾ ਪਾਂਡਾ, ਹੁਣ ਤਾਂ ਸੱਚ ਸਾਹਮਣੇ ਲਿਆਤਾ, ਹੁਣ ਤਾਂ ਬਿੱਦੀ ਥੈਲੋ ਬਾਹਰ ਆ ਗਈ ਵੀ ਜਥੇਦਾਰ ਸਾਹਿਬਾਨਾਂ ਕੋਲ ਜਾ ਜਾ ਕੇ ਡਰਾ ਡਰਾ ਕੇ ਧਮਕਾ ਧਮਕਾ ਕੇ ਉਹਨਾਂ ਤੋਂ ਮਨ ਮਰਜ਼ੀ ਦੇ ਫੈਸਲੇ ਕਰਾਉਣ ਦੇ ਕਿਵੇਂ ਯਤਨ ਹੋ ਰਹੇ ਸੀ, ਕਿਵੇਂ ਗੋਂਦਾ ਗੁੱਦੀਆਂ ਜਾ ਰਹੀਆਂ ਸੀ। ਅੱਜ ਤਾਂ ਸਾਰੀਆਂ ਗੱਲਾਂ ਨੰਗੀਆਂ ਹੋ ਗਈਆਂ ਤੇ ਇਸੇ ਕਰਕੇ ਜਦੋਂ ਜਥੇਦਾਰ ਸਾਹਿਬਾਨ ਨਾ ਚੁੱਕੇ ਤੇ ਹੁਣ ਉਹਨਾਂ ਨੂੰ ਬਾਹਰੀ ਤੌਰ ਤੇ ਮਤਲਬ ਉਹਨਾਂ ਤੇ ਇਲਜ਼ਾਮਬਾਜ਼ੀ ਕਰਕੇ ਜਿਸ ਕਿਸਮ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ, ਮੈਂ ਸਮਝਦਾ ਕਿ ਨਾਲੇ ਅਜੇ ਅੱਜ ਇਹਦੇ ਤਾਂ ਇਹ ਕੋਈ ਲੁਕੀ ਛਿਪੀ ਗੱਲ ਨਹੀਂ। ਅੱਜ ਜੋ ਹਾਲ ਪੰਜਾਬ ਦਾ ਹੋਇਆ, ਅੱਜ ਜੋ ਪੰਥ ਦਾ ਹਾਲ ਹੋਇਆ, ਅੱਜ ਪੰਥ ਜਿੰਨਾ ਕਮਜ਼ੋਰ ਹੋਇਆ, ਪੰਥ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਜੀ ਪੈ ਗਈ, ਕਮਜ਼ੋਰ ਹੋ ਗਈ। ਅੱਜ ਮੈਂ ਤਾਂ ਇਸ ਗੱਲ ਦਾ ਸ਼ਰੇਆਮ ਗੱਲ ਕਹਿ ਰਿਹਾ ਕਿ ਅੱਜ ਲੋੜ ਆ ਕੋਈ ਇੱਕ ਐਸੀ ਨਾਮਵਰ ਸ਼ਖਸੀਅਤ ਦੀ, ਉਹਦੇ ਵਿੱਚ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਕਦੇ ਅਸੀਂ ਸੁਧਾਰ ਲਹਿਰ ਦੀ ਮੀਟਿੰਗ ਵਿੱਚ ਕਦੇ ਨਾਮ ਨਹੀਂ ਲਿਆ, ਨਾ ਕਦੇ ਇਸ ਕਿਸਮ ਦੀ ਚਰਚਾ ਹੋਈ, ਜੇ ਚਰਚਾ ਹੋਈ ਵੀ ਸਾਨੂੰ ਕਿਸੇ ਇਸ ਕਿਸਮ ਦੀ ਸ਼ਖਸੀਅਤ ਦੀ ਤਲਾਸ਼ ਕਰਨੀ ਚਾਹੀਦੀ ਆ। ਉਹ ਜਨਰਲ ਗੱਲਾਂ ਮਤਲਬ ਕਿੰਨੇ ਹੋਰ ਕਿੰਨੀਆਂ ਸ਼ਖਸੀਅਤਾਂ ਨੇ ਪੰਥ ਦੇ ਵਿੱਚ ਜਿਹਨਾਂ ਦੀ ਅੱਜ ਸਮੁੱਚਾ ਪੰਥ ਪੰਜਾਬ ਆਸ ਕਰਦਾ, ਚਰਚਾ ਕਰਦਾ, ਉਹਦਾ ਅਸੀਂ ਤਲਾਸ਼ ਵਿੱਚ ਹੈ ਹੀ ਹਾਂ। ਮਤਲਬ ਤੁਸੀਂ ਕਹਿ ਰਹੇ ਹੋ ਕਿ ਗਿਆਨੀ ਹਰਪ੍ਰੀਤ ਸਿੰਘ ਹੋਰਾਂ ਦਾ ਨਾਮ ਕਦੇ ਨਹੀਂ ਗੂੰਜਿਆ? ਠੀਕ, ਮੈਂ ਚੰਦੂਮਾਜਰਾ ਜੀ ਮੇਰੇ ਨਾਲ ਰਹੋ, ਸਾਡੇ ਨਾਲ ਤੁਸੀਂ ਜੁੜੇ ਰਹੋ, ਥੋੜਾ ਜਿਹਾ ਸਮਾਂ ਦਿਓ ਸਾਨੂੰ। ਤੇ ਸਾਡੇ ਨਾਲ ਇਸ ਸਮੇਂ ਬੀਬੀ ਜਗੀਰ ਕੌਰ ਜੀ ਵੀ ਜੁੜ ਰਹੇ ਨੇ, ਉਹ ਵੀ ਜਿਹੜੇ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਨਾਲ ਜੁੜੇ ਹੋਏ ਨੇ, ਔਰ ਸਾਡੇ ਨਾਲ ਇਸ ਸਮੇਂ ਹਰਮੀਤ ਸਿੰਘ ਕਾਲਕਾ ਜੀ ਵੀ ਜੁੜੇ ਹੋਏ ਨੇ, ਪ੍ਰਧਾਨ ਨੇ DSGMC ਦੇ। ਬਹੁਤ ਬਹੁਤ ਸਵਾਗਤ ਹੈ ਤੁਹਾਡਾ ਵੀ ਕਾਲਕਾ ਜੀ। ਪਹਿਲਾਂ ਰਿਐਕਸ਼ਨ ਤੁਹਾਡਾ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਆਦੇਸ਼ ਦੇ ਉੱਤੇ, ਇੱਕ ਪੋਲੀਟੀਕਲ ਤੌਰ ਦੇ ਉੱਤੇ ਤੁਸੀਂ ਕਹਿ ਸਕਦੇ ਹੋ ਫੈਸਲਾ ਜਾਂ ਆਦੇਸ਼ ਹੈ ਸਿਆਸੀ ਪਾਰਟੀ ਨੂੰ, ਸ਼੍ਰੋਮਣੀ ਅਕਾਲੀ ਦਲ ਨੂੰ, ਕਿ ਬਲਟੋਹਾ ਨੂੰ 10 ਸਾਲ ਦੇ ਲਈ ਪਾਰਟੀ ਚੋਂ ਬਾਹਰ ਕੱਢ ਦਿਓ, 24 ਘੰਟੇ 'ਚ ਡਿਸੀਜਨ ਲਵੋ? ਚਲੋ ਮੈਂ ਵਾਪਸ ਰੁੱਕ ਕਰਦਾ ਇੱਕ ਵਾਰੀ ਬੀਬੀ ਜਗੀਰ ਕੌਰ ਜੀ ਸਾਡੇ ਨਾਲ ਨੇ। ਬੀਬੀ ਜਗੀਰ ਕੌਰ ਜੀ ਬਹੁਤ ਬਹੁਤ ਸਵਾਗਤ ਹੈ ਤੁਹਾਡਾ, ਤੁਹਾਡਾ ਰਿਐਕਸ਼ਨ ਬਲਟੋਹਾ ਦੇ ਉੱਤੇ ਇਹ ਡਿਸੀਜਨ ਜਥੇਦਾਰ ਸਾਹਿਬ ਦਾ? ਹੈਲੋ ਬੀਬੀ ਜਗੀਰ ਕੌਰ ਜੀ, ਮੇਰੀ ਆਵਾਜ਼ ਆ ਰਹੀ ਹੈ? ਹਾਂਜੀ, ਤੁਹਾਡੇ ਤੋਂ ਜਾਣਨਾ ਚਾਹੁੰਦਾ ਕਿ ਤੁਸੀਂ ਇਸ ਪੂਰੇ ਫੈਸਲੇ ਨੂੰ ਕਿਵੇਂ ਦੇਖ ਰਹੇ ਹੋ ਜੋ ਫੈਸਲਾ ਲਿਆ ਗਿਆ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੇ ਵੱਲੋਂ ਵਿਰਸਾ ਸਿੰਘ ਬਲਟੋਹਾ ਨੂੰ ਲੈ ਕੇ। ਦੇਖੋ, ਸ੍ਰੀ ਅਕਾਲ ਤਖ਼ਤ ਸਾਹਿਬ ਸਾਡੀ ਸਰਵਉੱਚ ਸੰਸਥਾ ਜੀ, ਔਰ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਇਸ ਤਖ਼ਤ ਨੂੰ ਜਿਸ ਵੇਲੇ ਸਿਰਜਿਆ ਸੀ, ਉਹਨਾਂ ਦਾ ਇੱਕ ਮਹਾਨ ਕਾਰਜ ਜਿਹੜਾ ਸੀ ਉਹ ਇਹੀ ਸੀ ਕਿ ਇੱਥੋਂ ਦੇ ਸਿਧਾਂਤ, ਇੱਥੋਂ ਦੀ ਪਰੰਪਰਾ, ਇੱਥੋਂ ਦੀ ਮਰਿਆਦਾ ਦੁਨੀਆਂ ਤੋਂ ਨਜ਼ਦੀਕੀ ਹੋਵੇ। ਮੈਂ ਸਮਝਦੀ ਹਾਂ ਕਿ ਇਤਿਹਾਸ ਗਵਾਹ ਹੈ ਕਿ ਕੋਈ ਧਰਮ ਦਾ ਐਸਾ ਤਖ਼ਤ ਨਹੀਂ ਜਿੱਥੋਂ ਸਾਰੀ ਕੌਮ ਨੂੰ ਸੰਦੇਸ਼ ਦਿੱਤੇ ਜਾਂਦੇ ਹੋਣ, ਜਿੱਥੋਂ ਆਦੇਸ਼ ਜਾਰੀ ਕੀਤੇ ਜਾਂਦੇ ਹੋਣ, ਔਰ ਕੋਈ ਵੀ ਗਲਤੀ ਕਰਦਾ ਹੋਵੇ, ਮਰਿਆਦਾ ਦਾ ਕਾਨ ਕਰਦਾ ਹੋਵੇ, ਤੇ ਉਸ ਨੂੰ ਹੁਕਮ ਦੀ ਸਜ਼ਾ ਵਜੋਂ ਸੁਣਾਏ ਜਾਂਦੇ ਹੋਣ।
मैं इस महान तख्त जिसे हमेशा समर्पित होकर नमस्कार कर दी हूँ, उसे मैं सकती है कि कोई सिख अवज्ञा करे मर्यादा का या उसकी उसकी सुची शान के खिलाफ कोई ओदी आंच लिया जतन करे नुकसान करे ओदी श्रद्धा ते ओदे सत्कार नू अपमानित करे ओदियां भावनावां जिहड़ियां संगतां दीआं जुड़ियां हन उन्हां नू तोड़न की कोशिश करे वो कभी बर्दाश्त नहीं की जाएं। और श्री अकाल तख्त साहब के जथेदार साहबान और बाकी सिंह साहबान पंच प्रधानी प्रणाली अनुसार हमेशा फैसले लेंदे हैं कि इसकी आन शान हमेशा उच्ची रहे कि दुनिया के लोगों जिहड़ा भै भावनी रहने वास्ते सानू इसको संदेश दिता जाता है उन्होंने सारे समर्पित होकर सुनना पड़ेगा। मेरा एक बहुत छोटा जिहा सवाल साडे नाल कालका जी भी जुड़ चुके हैं, हरमीत सिंह कालका जी, मैं उन्हां दा रुख करना है। बीबी जगीर कौर जी, तुहानू भी लगता है कि सुखबीर सिंह बादल नू तनखाइया करार दिते जाण तों बाद उन्हां नू सज़ा सुनाउण दे फैसले नू लटकाया जा रहा है या लटकाया गया है, तुसीं इस नू किवें देखदे हो? डेढ़ महीने तों उपर हो चलिया। देखो जी, ये उन्हां दा अधिकार खेत्र है जी, उन्होंने सारे फैसले नू करन वास्ते पहला सारे मसले नू स्टडी करना हुंदा है। मैनू नहीं पता क्यों लटका रहे हैं, किन्ना समां लगेगा, ये ते सिंह साहिबान ही दस सकदे है। पर मैं समझती है कि मतलब तुहानू इतराज कोई नहीं जे डेढ़ महीना लटकाया गया? नहीं, डेढ़ महीना होवे, साल भी हो सकते हैं, छे महीने भी हो सकते, महीना भी हो सकता, मैं इस बारे कुछ नहीं कह सकती क्योंकि ये तो फैसला उन्होंने करना सिंह साहबाना ने, पर उन्होंने दबा नहीं पाना चाहिए। जो भी असं सिंह साहबाना से दबाव पा के तो काम करावे, पिछले मुआवजा अस सारे ने खमियाजा भुगतिया, जो श्री अकाल तख्त साहब के जथेदारा के उत्ते इन्होंने दबाव पा के राम रहीम माफ कराया, राम रहीम का माफ करा गलत ढंग मर्यादा का कारण करना, तो जो खमियाजा से भुगतिया, ये संकट इन्ना गहरा हो गया कि हुण होर कोई संकट ना बने, होर कोई गंभीर संकट ना हो, सिंधी सिंह साहबान बड़े सोच समझ के फैसले लेने पैणगे। हरमीत सिंह कालका जी, बीबी जगीर कौर जी, धन्यवाद साडे नाल जुड़न लई। हरमीत सिंह कालका जी भी साडे नाल जुड़े हुए हैं। कालका जी, बहुत बहुत स्वागत है, आवाज़ मेरी पहुँच रही होएगी उम्मीद है। सब तो पहला तुहाडा फर्स्ट रिएक्शन जानना चाहवांगे विरसा सिंह बलटोहा नूं लैके जो आदेश दिते गए ने अकाल तख्त साहब दे जथेदार दे वल्लों। देखो, सिख पंथ की मर्यादा और हर गुरु का सिख जिहड़ा है वह जमदे ही एक गल सुनता है कि सिख पंथ अकाल तख्त महान है, सिख पंथ की शान है, और इस शान नू बरकरार रखने वास्ते बहुत वड्डियां उम्मीदां सिंह साहिबां दे उत्ते हुंदियां ने कि उन्होंने हर फैसला जिहड़ा है वह हर दुनिया का हर सिख माने। पर जिस तरीके दे नाल इह अकाल तख्त साहब की रचना हुई है, मैं हुणे सब दी सुनदा पिया सी व्यूज वगैरह कि बई अकाल तख्त साहब गुरु हरगोबिंद सिंह महाराज ने वो तख्त बनाया कि जिहड़ा किसी के अधीन ना होए, और इनू परंपर जिहड़ियां साडी मर्यादावां ने इन्हां नू कायम रखण वास्ते, इनू सुचारू रूप नाल चलाण वास्ते अकाल तख्त साहब उहदे उत्ते बैठ के निगरानी करदा है, और इस अकाल तख्त साहब नू इन्ना छोटा करते जाए उनू गल करके कि जी ये किसी राजनीतिक पार्टियां दे दबाव थले आ रहे ने, मैं समझदा कि ये मानसिक स्थिति जिहड़ी है कि छोटे लोगों की होंदी है जी। और अज जिहड़ा फैसला अकाल तख्त साहब ने लिया उस श्री अकाल तख्त साहब की मर्यादा नू बहाल भी रख्या, और जिहड़े फैसले पुराने समय च गलत होए ने जिहदे बारे हुणे बीबी जी उन्हां भी जिक्र कर रहे सी, मैं समझदा कि अज बहुत वड्डा एक इतिहास रचिया सिंह सभा ने। मैं सारिया नू बधाई दिंदा होया धन्नवाद करदा कि ऐसे लोगों नू जिहड़ा है तुसीं बाहर कढ़न की गल कीती है, ताकि अकाली दल जिहड़ा जिहदे उत्ते लोगों का बड़ा विश्वास रहा है पुराने समयां दे विच, सिख पंथ की कि मैं समझदा कि सारे पंजाबियों की एक बहुत वड्डी जिंद जान हुंदी सी अकाली दल, अज जिस तरीके दे नाल ओह थल्ले आई है जी, उहनूं बरकरार वैसे एफ ओ जे बंदियां नूं तुसीं बाहर कढ़न की गल कीती है, तुहाडे सारिआं दे मैं फैसले दा स्वागत करदा। साडे नाल कालका जी रहो, चंदू माजरा जी भी जुड़े हुए ने। चंदू माजरा जी, आवाज़ आ रही है मेरी? आ रही है गौरव जी। मैं एक चीज़ तुहाडे तों जाणनी चाहुंदा है, तुहानू भी लगता है कि कौम के अंदर कोई दुचित्ती वाली स्थिति है या कोई संशय इस समय है? देखो, चर्चावां तो बहुत हो रही ने, चंदूमाजा जी शायद तुसी सहमत होवो कि क्यों हुण तक कोई सज़ा नहीं सुनाई गई या होर कितना समा लगेगा, यही सवाल तो बलटोहा ही चुक रहे थे। तुहानू लगता है कि यह समा लंघ गया या डेढ़ महीना बहुत ज़्यादा होंदा है, क्यों लटकाया जा रहा, तुहाडे मन च कोई बलबला नहीं उठदा? नहीं, मैं थोनों पहली गल करदा बड़ी स्पष्ट कि यह अधिकार खेत्र जथेदार साहबाना का, मसला बड़ा गंभीर आ संजीदा, और जथेदार साहबान शायद वह की सोचते ने तो उही जानते ने, पर एक गल जरूर होएगी कि उन्होंने मतलब जिम्मे होंगे ना भी किसी नु मारना किसी नु खत्म करने का देश नहीं होंगे, सुधारण का देश हों, उन्होंने मनसा होंगे भी बंदा सुधर जाए। हो सकता सर सुखबीर सिंह बादल की परख कर रहे हो, सुखबीर सिंह बादल ने अपने जो राज शक्ति सी
उस राज शक्ति दे विच दसेदार साहिबाना नूं घर बुला के जिस तरह मतलब पंथ विरोधी फैसले कराए आ राम रहीम की गल जिहड़ी आपां करदे आ कि झूठे माफीनामे से दस्तखत करके मतलब सिंह साहिबान नूं भी गुमराह किया पंथ नूं भी गुमराह किया और श्रोमणी गुरद्वारा प्रबंधक कमेटी नूं भी वरत्या और जिहड़ा जज हाई अपना फरीदकोट का सैशन जज आ उसकी घरवाली नूं रिश्वत दे के किसों दा उह चौंधे ते ला के मतलब सरसे वाले के विरुद्ध केस वापस दवाता और इस तरह के गुनाह किए उसके बारे उन्होंने तनखाइया करार देता जथेदार साहबान हो सकता है परख कर रहे हूँ कि सत सुखबीर सिंह बादल हूँ भी सीधे राह से आ जाए हूँ भी जो होमे हंकार इकोजम छड़ के मतलब पंथ की इस महान संस्था के अगे मतलब अस्तीफा दे के एक एक नमाने सिख के तौर पर पेश होकर आ जाए पता नहीं उन्होंने मन के इस तरह दोचा हो जिस करके समा मतलब मेरा ख्याल ला रहे ने उन्हों का मकसद जो मैं महसूस करना मतलब जरूर होएगा कि इस व्यक्ति को सुधारन वाल जाया जाए मैं समझता है गुड फेथ लेना चाहिए सी इन्हों तो मतलब भी देखते होने भी इस स्थिति के पुराने राह तो हटे हैं कि नहीं हटे आज बिरसा तो बरसोहे घरे भेज के सिंह साहब न डरा धमका और धमकिया तक देनिया भी ठंडा खड़का दंगा कुछ लोग बन के सिख पंथ दियां संस्थावां नूं ढा ला रहे ने इन्हां दे विच जिहड़ी आस्था बणी आ शरधा ते सत्कार बणिया उहनूं कमजोर करन दा यतन उह कर रहे ने उह श्रोमणी अकाली दल दी इस महान जथेबंदी नूं कमजोर करन दा यतन कर रहे ने सो इसे करके तां अकाली दल बाहर कढ के मारिया मतलब इह जिहड़ियां साजिशां ने अज उह अज गल सामने आ गई वी किस तरह जथेदार साहब नूं घरे जा के धमकाया गया डराया गया मन मर्जी के फैसले कराउण दे यतन किते गए मैं तो समझदा अज सिंह साहिबाना नूं इस गल की बधाई दिंदे आ उन्होंने एक बार फिर अकाली फूला सिंह का इतिहास दोहरा के जेड़ा भी श्री अकाल तख्त साहब ने टक्कर लेगा उहदा हशर यही होगा जो इतिहास विच हुंदा भी रहा अगे नूं भी होगा जेड़ा हुण थोड़े समय तो थोड़ा जिहा लोकां नूं शंके पैदा हो गए सी शायद श्री अकाल तख्त साहब कमजोर पै गए पिछले समय भी कुछ ऐसे फैसले लाए पर आज ये फैसले ने मैं समझदा एक बार फिर मुड़ के लोगों के विश्वास नू आस्था नू सरदा ते सरकार नू मैं चंदू माजरा जी एक छोटा जिहा स्टेटमेंट तुहाडे तों आखिरी सवाल लेना चाहांगा कालका जी भी साडे नाल जुड़े हुए ने चंदू माजरा जी तुहानूं लगदा है कि अज वाला स्टेटमेंट या अज वाला जिहड़ा आदेश है जथेदार साहब का वह एक पोलीटिकल पार्टी नू श्रोमणी अकाली दल नू कि तुसीं इस आगू नू पार्टी चों बाहर कढ दिवो तो लगता कि यह हुण क्योंकि बहुत सारिया चर्चावां इस समय चल रही सन कि सुखबीर सिंह बादल की प्रधानगी लैके सीधे तौर के उत्ते जथेदार साहब कोई आदेश शायद ना देन पर वो क्लीयर हो गया तो लगता है कि उस तरीके का प्रधानगी लैके जो तुसी लगातार सारे तुहाडे साथी जिक्र करते नज़र आए हैं वो दिता जा सकता तुसी उम्मीद करते हो गौरव जी मैनू ऐ लगता भी जां तां सुखबीर सिंह बादल के साथी से आप श्री अकाल तख्त साहब की शक्ति मतलब समझ नहीं रहे इतिहास नहीं समझ रहे श्री अकाल तख्त साहब की मतलब जी श्रोमणी अकाली दल की स्थापना ही श्री अकाल तख्त साहब से हुई श्रोमणी अकाली दल की ड्यूटी आ श्रोमणी अकाली दल बनाई मतलब श्री अकाल तख्त साहब हरिमंदर साहब गुरद्वारा साहबान पंथ दिया महान रवायतां मर्यादा मानतावान कायम रखने लिए पहरेदारी करने लिए जदों कि सट बजेगी तो कुदरती तौर पर जवाबदेह होगा श्रोमणी अकाली दल जे श्रोमणी अकाली दल की लीडरशिप सियासी लाहे लैण लई सियासी फायदे लैण लई श्री अकाल तख्त साहब के जथेदार साहबाना वरत सकदी माफीनामा दवा सकती आ तां फिर सजा भी तो फिर सियासी भुगतण लई तैयार रहना चाहिए तो इस करके मैं समझदा कि ये जिहड़े हालात बड़े ने इन्हां दी ना समझी करके बड़े ने और मैनू ये लगता भी श्री अकाल तख्त साहब की मान मर्यादा आस्था से विश्वास बनाउण दे विच सर सुखबीर सिंह बादल ते उहनां दे साथियां नूं जथेदार साहबान इह समां दे रहे सी पर उहनां ने जिस तरह मतलब बखलाड़ च आ के कह लो
ਜਾਂ ਆਪਣਾ ਕਿਸੇ ਏਜੰਸੀਆਂ ਦੇ ਹੱਥ ਹੋ ਕੇ ਬਣ ਕੇ ਕਹਿ ਲਓ ਤੇ ਜਥੇਦਾਰ ਸਾਹਿਬਾਨਾਂ ਦੀ ਮਤਲਬ ਜਿਸ ਤਰ੍ਹਾਂ ਉਹਨਾਂ ਤੇ ਇਲਜ਼ਾਮ ਲਾਉਣੇ ਸ਼ੁਰੂ ਕਰਤੇ। ਹੁਣ ਸ੍ਰੀ ਅਕਾਲ ਤਖ਼ਤ ਸਾਹਿਬ ਇਹ ਤਾਂ ਸਮਝਦੇ ਵੀ ਸਾਡੇ ਘਰ ਦਾ ਇਹਦਾ ਸਿਰਫ ਇਹ ਸਮਝਦੇ ਸਾਡੀ ਪਾਰਟੀ ਵਾਸਤੇ ਆ, ਹੋਰ ਬੰਦਾ ਉੱਥੇ ਜਾ ਹੀ ਨੀ ਸਕਦਾ। ਜੇ ਹੁਣ ਦੇਸ਼ ਦਾ ਗ੍ਰਹਿ ਮੰਤਰੀ ਜਾ ਕੇ ਜਥੇਦਾਰ ਸਾਹਿਬਾਨ ਦੇ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜਾਂਦਾ ਜਾਂ ਪ੍ਰਧਾਨ ਮੰਤਰੀ ਜੀ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਜਾਂਦੇ ਆ ਜਾਂ ਗਵਰਨਰ ਰਾਸ਼ਟਰਪਤੀ ਦੁਨੀਆ ਭਰ ਦੀਆਂ ਹਾਈ ਡਿਗਨੇਟਰੀ ਉੱਥੇ ਜਾਂਦੀਆਂ, ਸਾਡੇ ਲਈ ਤਾਂ ਮਾਣ ਦੀ ਗੱਲ ਹੋਣੀ ਚਾਹੀਦੀ। ਬਿਲਕੁਲ, ਉਸ ਦੇ ਉੱਪਰ ਵੀ ਸਪਸ਼ਟੀਕਰਨ ਦਿੰਦੇ ਹੋਏ ਨਜ਼ਰ ਆ ਰਹੇ ਨੇ ਗਿਆਨੀ ਹਰਪ੍ਰੀਤ ਸਿੰਘ ਨੇ ਜੀ। ਇਹਨਾਂ ਨੂੰ ਦੁੱਖ ਇਸ ਗੱਲ ਦਾ ਕਿਉਂ ਆ? ਇਹ ਮੈਨੂੰ ਨਹੀਂ ਸਮਝ ਆਉਂਦੀ, ਇਹ ਉਹੀ ਲੋਕ ਤਕਲੀਫ ਮੰਨ ਸਕਦੇ ਨੇ ਜਿਹੜੇ ਇਸ ਮਹਾਨ ਸੰਸਥਾ ਦੀ ਜਿਹੜੀ ਚੜ੍ਹਤ ਆ ਉਹ ਬਰਦਾਸ਼ਤ ਨਹੀਂ ਕਰ ਸਕਦੇ। ਇਹ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਚੜ੍ਹਤ ਨੂੰ, ਸ੍ਰੀ ਅਕਾਲ ਤਖ਼ਤ ਸਾਹਿਬ ਦਾ ਜਿਹੜਾ ਗੌਰਵ ਮਾਣ ਦੁਨੀਆ ਭਰ ਦੇ ਵਿੱਚ ਆ, ਇਹ ਕੁਝ ਸ਼ਕਤੀਆਂ ਉਹਨੂੰ ਖੋਰਨ ਦੇ ਵਿੱਚ ਲੱਗੀਆਂ ਹੋਈਆਂ, ਉਹ ਇਸ ਕਰਕੇ ਕਿਸੇ ਨਾ ਕਿਸੇ ਤਰੀਕੇ ਨਾਲ ਬਦਨਾਮ ਕਰਨ ਤੇ ਲੱਗੇ ਹੋਏ ਸੀ। ਪਰ ਮੈਂ ਸਮਝਦਾ ਕਿ ਅੱਜ ਦੇ ਫੈਸਲੇ ਨੇ, ਅੱਜ ਉਹਨਾਂ ਦੇ ਮੂੰਹ ਵੀ ਬੰਦ ਕੀਤੇ ਹੋਣੇ, ਉਹਨਾਂ ਨੂੰ ਸਭ ਕੁਝ ਸਿਖਾ ਦਿੱਤਾ। ਅਕਾਲੀ ਦਲ ਸੁਧਾਰ ਲਹਿਰ, ਮੈਂ ਤੁਹਾਡੇ ਬਿਆਨਾਂ ਤੋਂ ਇਹ ਸਮਝ ਰਿਹਾ ਚੰਦੂ ਮਾਜਰਾ ਜੀ ਕਿ ਅਕਾਲੀ ਦਲ ਸੁਧਾਰ ਲਹਿਰ ਇਸ ਪੂਰੇ ਫੈਸਲੇ ਦਾ ਸਵਾਗਤ ਕਰ ਰਹੇ ਆ। ਬਹੁਤ ਬਹੁਤ ਸ਼ੁਕਰੀਆ ਸਾਡੇ ਨਾਲ ਜੁੜਨ ਦੇ ਲਈ। ਸਾਡੇ ਨਾਲ ਇਸ ਸਮੇਂ ਸੁਖਜਿੰਦਰ ਸਿੰਘ ਰੰਧਾਵਾ ਜੀ ਜੁੜ ਚੁੱਕੇ ਨੇ, ਮੈਂਬਰ ਪਾਰਲੀਮੈਂਟ ਨੇ, ਸਾਬਕਾ ਡਿਪਟੀ ਸੀਐਮ ਨੇ, ਪੰਜਾਬ ਦੇ ਕਾਂਗਰਸ ਦੇ ਵੱਡੇ ਆਗੂ ਨੇ। ਰੰਧਾਵਾ ਸਾਹਿਬ ਬਹੁਤ ਬਹੁਤ ਸਵਾਗਤ ਹੈ। ਵਿਰਸਾ ਸਿੰਘ ਮਲਟੋਹਾ ਨੂੰ ਲੈ ਕੇ ਇੱਕ ਆਦੇਸ਼ ਜਥੇਦਾਰ ਸਾਹਿਬ ਦਾ, ਇਸ ਨੂੰ ਤੁਸੀਂ ਕਿਵੇਂ ਦੇਖ ਰਹੇ ਹੋ? ਦੇਖੋ, ਇਹਦਾ ਮੈਂ ਵੈਲਕਮ ਕਰਦਾ ਜੀ, ਔਰ ਜਥੇਦਾਰ ਸਾਹਿਬ ਨੇ ਬੜੀ ਜੁਰਅਤ ਦਿਖਾਈ ਆ, ਔਰ ਬਹੁਤ ਦੇਰ ਬਾਅਦ ਇੱਕ ਸਟਰੋਂਗ ਜਥੇਦਾਰ ਨੇ ਆਪਣਾ ਦਿਖਾਇਆ ਕਿ ਜਿਹੜਾ ਜਥੇਦਾਰ ਸਾਹਿਬ ਬਣ ਕੇ ਧਮਕੀ ਦਿੰਦਾ ਉਸ ਤੋਂ ਵੱਡੀ ਕੋਈ ਸ਼ਰਮਨਾਕ ਗੱਲ ਨਹੀਂ। ਦੂਸਰੀ ਗੱਲ ਮੈਂ ਤੁਹਾਨੂੰ ਕਹਿਣੀ ਚਾਹੁੰਦਾ ਕਿ 2013-14 ਦੀ ਗੱਲ ਆ, ਮੈਂ ਅਸੈਂਬਲੀ ਚ ਇਹ ਕੋਈ ਗੱਲ ਚੱਲ ਰਹੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਉਸ ਵੇਲੇ ਇਹਨੇ ਵਿਰਸਾ ਸਿੰਘ ਵਲਟੋਆ ਨੇ ਗੱਲ ਕੀਤੀ ਤੇ ਇਹਨੂੰ ਮੈਂ ਕਿਹਾ ਤੂੰ ਅੱਤਵਾਦੀ ਆ, ਬਾਹਾਂ ਖੜੀਆਂ ਕਰਕੇ ਦਰਬਾਰ ਸਾਹਿਬ ਚੋਂ ਨਿਕਲਿਆ ਸੀ ਤੇ ਇਹਨੇ ਉੱਠ ਕੇ ਕਿਹਾ ਕਿ ਮੈਂ ਅੱਤਵਾਦੀ ਸੀ, ਹਾਂ ਤੇ ਰਹਾਂਗਾ, ਔਰ ਇਹਨੇ ਅੱਜ ਪ੍ਰੂਵ ਕਰ ਦਿੱਤਾ ਕਿ ਜਾ ਕੇ ਮੱਥਾ ਲਾ ਕੇ ਅਕਾਲ ਤਖ਼ਤ ਸਾਹਿਬ ਦੇ ਨਾਲ ਖੜਾ ਹੋ ਗਿਆ, ਜਥੇਦਾਰ ਸਾਹਿਬ ਨਾਲ ਖੜਾ ਹੋ ਗਿਆ। ਇਹਦਾ ਉਦੋਂ ਮੈਂ ਹੁਣੇ ਤੁਹਾਡੇ ਕੋਲ ਸੁਣ ਰਿਹਾ ਸੀ ਆਪਣੇ ਚੰਦੂ ਮਾਜਰਾ ਸਾਹਿਬ ਨੂੰ, ਮੈਂ ਚੰਦੂ ਮਾਜਰਾ ਸਾਹਿਬ ਨੂੰ ਪੁੱਛਦਾ ਅੱਜ ਤੇ ਤੁਸੀਂ ਸਾਰੇ ਕਰਨ ਲੱਗ ਪਏ ਹੋ ਗੱਲਾਂ ਤੇ ਜਿੱਦਣ ਅਸੀਂ ਕਹਿੰਦੇ ਸੀ ਤੇ ਇਹਦੇ ਚ ਅਕਾਲੀ ਦਲ ਚ ਗੰਦ ਪਿਆ ਤੇ ਇਹਨੂੰ ਸਾਫ਼ ਕਰੋ ਤੇ ਉਦੋਂ ਕਹਿੰਦੇ ਜੀ ਇਹ ਕਾਂਗਰਸੀ ਨੇ, ਸਾਡੀ ਅਕਾਲੀ ਦਲ ਚ ਬੋਲਣ ਵਾਲੇ ਕੌਣ ਨੇ, ਅਸੀਂ ਸਿੱਖ ਹਾਂ ਤੇ ਸਾਨੂੰ ਐਂ ਸਿੱਖ ਨੀ, ਸਾਨੂੰ ਕਦੀ ਇਹਨਾਂ ਸਿੱਖ ਨੀ, ਨਹੀਂ ਜੀ ਇਹ ਕਾਂਗਰਸੀ ਨੇ। ਤੇ ਅੱਜ ਜਿਹੜੀ ਕਹਿੰਦੇ ਨਾ ਅਸੀਂ ਕਿਹੜੀ ਪਰੇ ਕਿਹੜੀ ਸੁਧਾਰ ਲਹਿਰ ਇਹਨਾਂ ਚਲਾਈ ਆ ਜੀ, ਤੇ ਅੱਗੇ ਹੋ ਕੇ ਆਉਣ ਇਹੋ ਜਿਹਾ ਗੰਦ ਤੇ ਬਾਹਰ ਕੱਢੀਏ। ਮੈਂ ਹਮੇਸ਼ਾ ਸੁੱਚੇ ਨੂੰ ਵਿਰਸਾ ਸਿੰਘ ਵਲਟੋਆ ਤੇ ਇਹੋ ਜਿਹੀ ਐਂਡ ਕੰਪਨੀ ਜਾਂ ਹੋਰ ਜੀ ਜਿਹਨਾਂ ਨੇ ਹਮੇਸ਼ਾ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਅੰਗੂਠੇ ਥੱਲੇ ਰੱਖਿਆ, ਸਿੰਘ ਸਾਹਿਬਾਨ ਕੋਲ ਆਪਣੇ ਫੈਸਲੇ ਕਰਾਉਂਦੇ ਰਹੇ ਜੀ, ਤੇ ਮੈਂ ਨਾਲ ਹੀ ਸਾਰੇ ਸੁਧਾਰ ਲਹਿਰ ਤੇ ਇਹਨਾਂ ਨੂੰ ਵੀ ਪੁੱਛਦਾ ਕਿ ਜਿਸ ਵੇਲੇ ਜਥੇਦਾਰ ਅਕਾਲ ਤਖ਼ਤ ਸਾਹਿਬ ਨੂੰ ਪ੍ਰਕਾਸ਼ ਸਿੰਘ ਬਾਦਲ ਦੇ ਘਰ ਬਿਠਾ ਕੇ ਫੈਸਲੇ ਕਰਵਾਏ ਗਏ ਉਹਦੇ ਸਾਧ ਦੇ ਸਾਧ ਦੀ ਫੇਵਰ ਚ, ਉਦਣ ਕੌਣ ਸੁਧਾਰ ਲਹਿਰ ਬੋਲੀ, ਉਦਣ ਕੌਣ ਬਾਕੀ ਲੀਡਰ ਬੋਲੇ, ਉਸ ਦਿਨ ਕਿਉਂ ਨੀ ਬੋਲੇ ਜਿਸ ਦਿਨ 2012 ਦੇ ਵਿੱਚ ਉਹਦੇ ਤੋਂ ਕੇਸ ਵਾਪਸ ਲੈ ਲਿਆ ਜਿਹੜੀ ਗੁਰੂ ਸਾਹਿਬ ਦੀ ਪੋਸ਼ਾਕ ਉਹਨੇ ਸਵਾਂਗ ਰਚਿਆ ਸੀ। ਇਸ ਲਈ ਅਕਾਲੀ ਦਲ ਦਾ ਔਰ ਸਿੱਖੀ ਦੇ ਵਿੱਚ ਜਿਹੜੇ ਭੇੜੀਏ ਵੜੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਜਿਹੜਾ ਇੱਕ ਪਾਰਟੀ ਚਲਾ ਰਹੀ ਆ ਇਹਦੇ ਤੋਂ ਸਾਨੂੰ ਆਜ਼ਾਦ ਕਰਾਉਣਾ ਹੋਏਗਾ, ਔਰ ਇੱਕ ਆਜ਼ਾਦ ਤੇ ਨਿਰਪੱਖ ਜਿਹੜੀ ਆ ਉਹ ਕਿਤੇ, ਮੈਂ ਜਥੇਦਾਰ ਸਾਹਿਬ ਨੂੰ ਮੁਬਾਰਕਬਾਦ ਦੇਣਾ ਕਿ ਉਹਨਾਂ ਨੇ ਜੋ ਅੱਜ ਫੈਸਲਾ ਕੀਤਾ ਇਹਦੇ ਨਾਲ ਡਟੇ ਰਹੋ, ਸਾਰੀ ਸਿੱਖ ਕੌਮ ਆਪਣੇ ਜਥੇਦਾਰਾਂ ਸਾਹਿਬ ਦੇ ਜਥੇਦਾਰ ਸਾਹਿਬਾਨ ਦੇ ਪਿੱਛੇ ਖੜੀ ਆ।